वाहेगुरु जी का खालसा, वाहेगुरु जी की फतेह। परमात्मा की अरदास है कि तुसी हमेशा खुश रहो, तंदुरुस्त रहो, चढ़दियां कलां दे विच रहो जी। सो अज मॉर्निंग का टाइम है, ऐतवार का दिन है, मासड़ साजा सजरे का उठाया होया 5 बजे तो पहला लग। तो वह कारनामा तो मैं दसना नहीं, भी वह कारनामा की सी, भी क्या होया राती, वह किसी अगले ब्लॉग च दसूंगा मासड़ आपे। जे मैं हुण दस्या तुसीं कहना यार बड़ी तुसीं अजीबो गरीब गल्लां करदे हैं, फिर वह थोड़ा हल दसनिया नहीं। अज मासड़ 5 बजे उठ गए, जिदा बैठा है मौज मस्ती के नाल खुश है, तो साजरी दिन चढ़ती सारे कहना यार परौंठे लेके आ, भुख लगी हुई है। रात नाले धक्केगा मैं रोटी पुछता रहा, पर कहते भी नहीं। और रात इन्होंने एक कुलचा जल लिया के देता सीगा इन्हों, मैं चाहता नहीं था सीन जी भी लेके आवा, पर मां चल देखी जाऊ मसल चक तू फटे, बाकी देखते अगे हूँ की बनता। तो अच्छा मेरा फोन आ रहा है नानक, तो बाद च गल करते हैं, तो मिलो पहला मसल। वाहिगुरु का खालसा, वाहिगुरु की फतेह। सारी दुनिया ही खुश होंगी ऐतवार, किसी ने छुट्टी होंगी, न्याणियों ने ऐतवार छुट्टी होंगी। अच्छा गल ऐसा भी अज मासड़ नूं भी छुट्टी हो जानी है तां खुश आए, अज मैनूं भी छुट्टी हो जानी है भाई, छुट्टी तां खुशी है। लो मासड़ नूं लै मैं परौंठे, ते कहना भाई ठंडे ना हो जावे, कहना छकणे आ, कहना फटाफट फट पा लै, गर्म गर्म खा के परे करिए है, नाल पिक्चर बनी जानी है, तां गल हकी है। हुण तुसीं इहदे विच मैं सब्जी भी लिया, सब्जी पूरी गल अचार ज्यादा वधिया तां है। चल अचार दा डब्बा लेके जांगो, जांदे हो पचरंगा दा। अच्छा जी, जेड़ी रूह इत्थे नहीं पूरी होई, करता करांगे जाके, करता करांगे। बस बहुत डरदा बहुत मस यार, तू तां मैं तां दही भी लेके आया मैं तेरे वास्ते यार, है क्या कहना डॉक्टर, फिर डॉक्टर क्या कहना, अज छुट्टी दे दूंगा, पता लगू है, फिर बहुतियां खुशियां ना मनाइए, किसी नाम लवे कि दिल टुट जाए बाद च, पखा हो जाऊ पता दही दिना खाना पा लियो, एक परौंठा मैं देना अपना, ठीक है, एक थोड़ा क्लियर लाओ जी। मासड़ का दुध भी आ गया, रोटी खाते खाते दोहे कम पक्के हो गए। ब्रैड ब्रैड फिर मैं चक दूंगा, है ना, मिठे मिठे जे है, ब्रैड मैं खा लवा, चल ठीक है, फिर तुम छको प्रसादा ना दुध, हूँ तुम पानी की जगह दुधे पी लियो, है ना। पै गया जी पंगा, हो गया गड्डी नूं पंचर, खड़ी खड़ी भी हवा पता नहीं कदे निकल गई, या तो इहदा ओह लीक होगा, बाल जिहा लीक होगा, तो गड्डी की हालत होई भी ज़्यादा खराब। तो अज तैयारी हैगी तुहानू पता जान दिओ, तो मैं हाँ भी गड्डी की एक बार माड़ी साफ सफाई जी कर देवां, सैट जिहा कर देवां इहनूं, तो बाहर तो बुरा हाल है हुण, सब तो पहलां तां स्टप्पणी तां हैगी है, पर पंचर दा देखणा पैणा क्या करना, उहदा हवा निकल भी जड़ी भी हवा भरा देना, हूँ थोड़ी थोड़ी चलने जोगी हैगी है, इधर भी पूरी है, इधर तो पूरी है सारी की सारी। तो पहला जाके भरवा के लिया जी हवा,
ਫਿਰ ਦੇਖਦੇ ਹਾਂ ਅਗਲਾ ਕੀ ਕਰਨਾ ਕਾਰੋਬਾਰ। ਲਵਾ ਲਓ ਜੀ ਪੈਂਚਰ, ਪੈਂਚਰ ਲਿਜਾਣ ਨੂੰ ਗੱਡੀ ਸਟਾਰਟ ਹੀ ਕਰਦਾ ਹਾਲ, ਰੰਗਣ ਨੂੰ ਰਸਤਾ ਹੀ ਨਹੀਂ, ਇੱਧਰ ਦੇ ਵੀ ਸਾਰੇ ਪਾਸੇ 'ਤੇ ਬੰਦ ਆ। ਇੱਧਰ ਆਹ ਗੱਡੀ ਕਿੱਥੇ ਖੜੀ ਆ, ਇਹਦੇ ਪਿਛਲੇ ਪਾਸੇ ਨੂੰ ਜਦੋਂ ਮੈਂ ਚੈੱਕ ਕਰਿਆ, ਚਲੋ ਵੀ ਇਹ ਨਿਕਲ ਜੇ, ਇੱਥੇ ਬੋਤਲਾਂ ਬਾਤਲਾਂ ਗਿਰੀ ਮੈਂ ਫੁੱਟੀਆਂ ਹੋਈਆਂ, ਹੁਣ ਕਿਹੜਾ ਚੁੱਕਦਾ ਫਿਰੂੰਗਾ ਇੱਥੇ ਇਹ ਏਰੀਏ ਦੇ ਵਿੱਚ ਬੋਤਲਾਂ। ਉਹਦੇ ਬਾਅਦ ਦੇ ਵਿੱਚ ਇੱਧਰ ਆ ਭਾਈ ਸਾਹਿਬ ਕਿੱਥੇ ਖੜਾ ਕੇ ਗੱਡੀ ਦੱਸੋ, ਇਹ ਤਾਂ ਗਾਹਾਂ ਵਾਲੀਆਂ ਲੈ, ਰਸਤਾ ਕਿਸੇ ਪਾਸੇ ਨੂੰ ਹੈ ਹੀ ਨਹੀਂ, ਬੰਦਾ ਕਿਆ ਕਰੂਗਾ। ਇਹ ਸਭ ਉੱਪਰਲੇ ਪਾਸੇ ਲੱਗਣੀ ਚਾਹੀਦੀ ਆ ਗੱਡੀਆਂ, ਇਹ ਜਮਾਂ ਹੀ ਰਸਤਾ ਬੰਦ ਕਰਤਾ, ਜਿੱਕਣ ਇਹਨਾਂ ਨੂੰ ਆਇਆ ਵੀ ਕਬਣੀ ਨੇਤਰ ਨੇ ਲੈ ਕੇ ਉਹਦੇ 'ਤੇ ਕੁਛ ਦੌੜੇ ਜਾਣਾ, ਵੀ ਇਹਦਾ ਰਸਤਾ ਬੰਦ ਕਰਕੇ ਰੱਖੋ। ਚਾਰੇ ਪਾਸੇ ਤਾਂ ਬੰਦ ਹੋ ਗਿਆ, ਹੁਣ ਇਹਨਾਂ ਦੀ ਵੇਟ ਕਰਨੀ ਪੈਣੀ, ਜੇ ਕੋਈ ਬੰਦਾ ਆਊਗਾ ਤਾਂ ਮੇਰੀ ਗੱਡੀ ਨਿਕਲੂਗੀ ਜੀ। ਹਵਾ ਭਰਾਉਣ ਵਾਸਤੇ ਗੱਡੀ ਤਾਂ ਕੱਢ ਲਿਆ ਔਖੀ ਸੌਖੀ ਮੈਂ, ਅਤੇ ਹਵਾ ਭਰਾਉਣ ਵਾਸਤੇ ਇੱਥੇ ਦੇਖ ਕੇ ਐਦਮ ਹਾਂ ਟਾਇਰਾਂ ਦੇ ਵਾਲਿਆਂ ਕੋਲ ਹਵਾ ਹੋਊਗੀ ਉਰੇ, ਪਰ ਇੱਥੇ ਤਾਂ ਭਾਈ ਸਾਹਿਬ ਬਈ ਖਜ਼ਾਨਾ ਪਿਆ। ਮੈਂ ਇੱਕ ਦਿਨ ਸੁਪਨੇ ਦੇ ਵਿੱਚ ਗੱਡੀ ਦੇ ਵਿੱਚ ਆਪਣੇ ਲਵਾਏ ਪਵਾ ਰਿਹਾ ਸੀਗਾ, ਮੈਂ ਇੱਥੇ ਮੈਂ ਕਿਹਾ ਵੀ ਭਾਅ ਜੀ ਨੂੰ ਰੇਟ ਸ਼ੇਟ ਪੁੱਛੇ ਚੱਲਦੇ ਹਾਂ, ਜੇ ਬਣ ਗਈ ਗੱਲਬਾਤ ਆਪਾਂ ਫਿਰ ਚੜ ਰਹੇ ਨੇ ਫੱਟੇ। ਵਾਹ ਵੀ ਵਾਹ ਵਾਹ ਵਾਹ, ਰੌਣਕਾਂ ਲੱਗੀਆਂ ਪਈਆਂ, ਗੱਲਾਂ ਬਾਤਾਂ ਹੀ ਅਲੱਗ ਅਲੱਗ ਨੇ। ਅੱਛਾ ਮੇਰੇ ਆਪ ਬਤਾਓਗੇ ਮੇਰੇ ਕੋਲ, ਹਾਂ ਬੋਲ ਨਹੀਂ ਪਾਓਗੇ, ਨਹੀਂ ਬੋਲ ਪਾਓਗੇ, ਠੀਕ ਹੈ। ਉਹ ਭਾਅ ਜੀ ਓਨੋਵਾ ਖੜੀ ਆਪਣੀ ਬਾਹਰ, ਓਨੋਵਾ ਦੇ ਵਿੱਚ ਪਾਉਣੇ ਆਪਾਂ ਨੇ ਟਾਇਰ, ਟਾਇਰ ਕਿਆ ਕੋਈ ਸੋਰੀ ਇਹ ਅਲਾਈ ਵੀਲ, ਹਾਂ ਉਹ ਕਢਵਾ ਕੇ। ਅਤੇ ਕਿੰਨੇ ਨੰਬਰ ਤੱਕ ਪੈ ਜਾਂਦੇ ਓਨੋਵਾ ਦੇ ਵਿੱਚ ਯਾਰ ਬਾਬੇ? 16 ਪਾ ਲਓ, 16 ਪਾ ਲਈਏ, ਠੀਕ ਹੈ। ਉਹ ਚੈੱਕ ਕਰ ਲਾ ਯਾਰ, 15 ਕਿ ਕਿੰਨੇ ਆ ਉਹ, ਮੈਨੂੰ ਇੰਨਾ ਨਹੀਂ ਪਤਾ। ਅੱਛਾ ਉਹ 15 ਹੀ ਚੈੱਕ ਕਰੋ ਤਾਂ ਕਿ 14 ਹੈ, ਦੇਖ ਕੇ ਦੱਸੋ। ਅੱਛਾ ਅਤੇ 15 ਹੈ, ਜਾਣੀ 16 ਪੈਣਗੇ ਫਿਰ, ਇਹਦਾ ਮਤਲਬ ਹੈ, ਠੀਕ ਹੈ। ਅਗਰ 16 ਕਿਆ ਕੋਈ ਦਿੱਕਤ ਤਾਂ ਨਹੀਂ ਆਊਗੀ ਯਾਰ? ਗੱਲਬਾਤ ਤਾਂ ਘੈਂਟ ਹੈ ਯਾਰ ਤੁਹਾਡੇ ਕੋਲ, ਆਹ ਤਾਂ ਬਹੁਤ ਬੜੇ ਬੜੇ ਲੱਗਦੇ, 18-18 ਇੰਚੀ ਲੱਗਦੇ, ਕਿੰਨੇ ਲੱਗਦੇ ਇਹ? ਅਤੇ ਵੀ ਬੋਲੇ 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 ਬੋਲੇ। ਲਓ ਜੀ ਅੱਜ ਪਹੁੰਚ ਗਿਆ ਖਜ਼ਾਨੇ 'ਚ, ਜਿਹੜਾ ਮੈਂ ਇੱਕ ਦਿਨ ਸੁਪਨੇ 'ਚ ਦੇਖਦਾ ਤਾਂ ਅੱਜ ਰੀਅਲ 'ਚ ਦੇਖ ਰਿਹਾ। ਅੱਛਾ ਬ੍ਰਦਰ, ਫਿਰ ਮੈਨੂੰ 16 ਵਾਲੇ 10 ਕਿਹੜੇ ਹੈਗੇ ਆ ਅਤੇ ਕਿੰਨੇ ਦੇ ਪੈਣਗੇ? ਅੱਛਾ ਹੋਰ ਸਾਈਡ ਜਾਣਾ ਪਊਗਾ, ਚਲੋ ਦਿਖਾਓ ਫਿਰ ਚੱਲ ਕੇ ਇੱਧਰ। ਲਓ ਜੀ ਉੱਧਰ ਜਾ ਕੇ ਮਿਲ ਲਵਾਂ ਤੁਹਾਨੂੰ ਹੁਣ ਪਹਿਲਾਂ ਮੈਂ। ਹੈਲੋ, ਲਓ ਜੀ ਮੇਰੇ ਆਹ ਲੈ ਲਓ, ਚਾਹੇ ਚਾਹੇ ਲੈ ਲਓ, ਆਹ ਆਹ ਸਾਰੇ ਆਹ 16 ਵਾਲੀ ਵਰਾਇਟੀ ਹੈ ਜੀ, ਆਹ ਬੜੀ ਘੈਂਟ ਗੱਲਬਾਤ ਹੈ ਜੀ। ਇਹ ਵੀ ਹੋ ਗਿਆ, ਅੱਛਾ ਉਹ ਨੀਚੇ ਵਾਲੀ ਹੈ ਨਾ, ਹਾਂਜੀ ਗੱਲਬਾਤ ਸੋਹਣੀ ਹੈ। ਅੱਛਾ ਇਹ ਵਾਲਾ ਡਿਜ਼ਾਇਨ ਜੀ ਆ, ਕੋਈ ਗੱਲ ਨਹੀਂ, ਜੇ ਵਿੱਚ ਆ ਵੀ ਗਿਆ ਤਾਂ ਕਿਆ ਹੋਗਿਆ, ਹੁਣ ਇਹਨਾਂ ਦੇ ਪ੍ਰਾਈਜ਼ ਬੋਲੇ। ਅੱਛਾ ਅਤੇ ਕੋਈ ਬਾਤ ਨਹੀਂ, ਥੋੜ੍ਹਾ ਜਿਹਾ ਹੋ ਜਾਊਗਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਦਵਾਈ ਇਲੈਕਸ਼ਨ ਹੋਈ ਹੋਈ ਆ, ਠੀਕ ਹੈ, ਓਕੇ ਓਕੇ। ਲਓ ਜੀ ਤੁਹਾਨੂੰ ਪਹਿਲਾਂ ਸਾਰਾ ਕੁਛ ਦਿਖਾ ਛੱਡਿਆ, ਅਤੇ ਹੁਣ ਮੈਂ ਕਰਦੇ ਨਾ ਗੱਲ। ਗੱਡੀ ਦੇ ਵਿੱਚ ਫਿਰ ਇੱਦਾਂ ਹੀ ਹਵਾ ਹੀ ਭਰਾ ਲਿਆ ਹੈ, ਗੱਲ ਨਹੀਂ ਬਣੀ ਹੈਗੀ, ਮਹਿੰਗੇ ਦੱਸਦੇ ਸੀਗੇ, 30-30 ਹਜ਼ਾਰ ਰੁਪਏ ਨੂੰ ਅਲੋਏ ਵੀਲ ਦੱਸਦੇ ਸੀਗੇ, ਅਤੇ ਅੱਜ ਮੈਂ ਦੂਸਰੇ ਦਿਨ ਹੋ ਗਿਆ ਹੁਣ ਸਮਝ ਲਓ, ਵੀ ਦੂਸਰੇ ਦਿਨ ਸੋਚਿਆ ਤਾਂ ਵੀ ਗੱਡੀ ਨੂੰ ਕੱਢ ਕੇ ਚੱਲ ਬਲੈ ਬੜੈਲ ਹੈਗੀ ਕਿੱਥੇ ਜਾਂ 28 ਦੇ ਵਿੱਚ ਦੱਸੇ ਸੀਗੇ ਵੀ ਉੱਥੇ ਦਿਖਾਉਣਾ, ਪਰ ਗੱਡੀ ਉਲਝ ਗਈ ਚਾਰੇ ਪਾਸੇ, ਜੇ ਤੁਸੀਂ ਦੇਖੋ ਗੱਡੀਆਂ ਗੱਡੀਆਂ ਖੜੀ, ਕਿਸੇ ਪਾਸੇ ਨੂੰ ਗੱਡੀ ਨਿਕਲਣ ਦੀ ਸੰਭਾਵਨਾ ਹੀ ਨਹੀਂ ਹੈਗੀ। ਲਓ ਕਿਸੇ ਪਾਸੇ ਨੂੰ ਨਿਕਲ ਸਕਦੀ, ਹੁਣ ਜਦੋਂ ਸ਼ੋਅ ਹੋਊਗੀ ਉਹਦੇ 'ਤੇ ਫ੍ਰੀ ਹੋਊਗਾ ਥੋੜ੍ਹਾ ਜਿਹਾ ਤਾਂ ਨਿਕਲੂਗੀ ਗੱਡੀ, ਅਤੇ ਫਿਰ ਅਲਾਓਏ ਆ ਜਿਹੜੇ ਦੇਖਦੇ ਹਾਂ ਵੀ ਕਿਆ ਕਰਨਾ ਹੁਣ, ਜੇ ਗੱਡੀ ਨਿਕਲੂ ਉਹਦੇ 'ਤੇ ਤਾਂ ਜਾ ਕੇ ਉੱਥੇ ਸੈੱਟ ਕਰਕੇ ਪਤਾ ਲੱਗੂ, ਦੇਖ ਕੇ ਪਤਾ ਲੱਗੂ। ਬੜੈਲ ਦੇ ਵਿੱਚ ਮੈਨੂੰ ਸੁਣਨੇ 'ਚ ਆਇਆ ਵੀ ਇੱਥੇ ਨਵੇਂ ਵੀ ਖਲਾਏ ਹੋਏ ਹੁੰਦੇ ਆ, ਕਾਫੀ ਵਾਜਬ ਰੇਟਾਂ ਦੇ ਮਿਲ ਜਾਂਦੇ ਆ, ਪਰ ਬਟ ਨਵੇਂ ਵੀ ਪਵਾ ਸਕਦਾ, 40 ਹਜ਼ਾਰ ਰੁਪਏ ਮੰਗਿਆ ਤਾ ਵਿੱਚ, 10 ਹਜ਼ਾਰ ਰੁਪਏ ਦੇ ਕੱਟਦੇ ਤੇ ਚਾਰੇ ਟਾਇਰ, ਅਤੇ ਉਹ ਥੋੜ੍ਹੇ ਰੇਟ ਮੈਨੂੰ ਘੱਟ ਲੱਗਿਆ, ਜੇ 15 ਜਾਂ 18 ਹਜ਼ਾਰ ਰੁਪਏ ਦੇ ਕੱਟ ਲੈਂਦੇ, ਕਿਉਂਕਿ ਟਾਇਰ ਆ ਜਿਹੜੇ ਪੂਰੇ ਖੜ੍ਹੇ ਹਨ ਮੇਰੀ ਗੱਡੀ ਦੇ, ਜੇ ਦੇਖਣ ਦੀ ਗੱਲ ਕਰੀਏ ਤਾਂ ਬਹੁਤ ਗੁੱਡੀ ਖੜ੍ਹੀ ਇਹਨਾਂ ਦੀ, ਹਰ ਕਿਤੇ ਨਹੀਂ ਜਾਂਦੇ ਹੈਗੇ ਮੇਰੇ ਕੋਲ, ਉੱਦਾਂ ਸਾਲ ਖੰਡ ਹਲ ਕਿਤੇ ਵੀ ਨਹੀਂ, ਮੋਰਲਾ ਟਾਇਰ ਵੀ ਇੱਦਾਂ ਹੀ, ਇਹ ਤਾਂ ਕੜੀ ਕੜੀ ਵਿਚਾਰੀ ਦਾ ਬੁਰਾ ਹਾਲ ਹੋ ਗਿਆ। ਟਾਇਰ ਤਾਂ ਕਾਫੀ ਖੜ੍ਹੇ ਆ,
ਬਾਕੀ ਦੇਖਦੇ ਹਾਂ ਹੁਣ ਕੀ ਬਣਦਾ ਅੱਗੇ। ਮਿਲਦੇ ਫਿਰ ਅਗਲੀ ਵੀਡੀਓ ਵਿੱਚ। ਪਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀਆਂ ਵਿੱਚ। ਅੱਛਾ ਭਾਅ ਜੀ ਇਹਨਾਂ ਦਾ ਆਹ ਵੀ ਸੋਹਣੇ ਲੱਗਦੇ ਆ ਸਟਾਰ ਵਾਲੇ, ਆਹ ਵੀ ਸੋਹਣੇ ਲੱਗਦੇ ਇੱਧਰ ਵਾਲੇ, ਸਾਰਿਆਂ ਨੇ ਪਵਾਏ ਵੇ, ਮੈਨੂੰ ਬਸ ਮੇਰੀ ਗੱਡੀ ਨੂੰ ਨਹੀਂ ਪਏ ਵੇ, ਸਮਝ ਲਓ ਇੱਕ ਲਿਖੇ। ਇਹ ਹੈਗੀ ਜੀ ਮੇਨ ਪਾਰਕਿੰਗ, ਬਿਲਕੁਲ ਜੀ ਓ ਟੀ ਦੇ ਸਾਹਮਣੇ, ਬੀ ਬਲੋਕ ਦੇ ਸਾਹਮਣੇ ਵਾਲੀ ਹੈ ਜਿਹੜੀ।